तौर
ਉੱਤੇ ਜੁੜਦੇ ਸ਼ਬਦ ਗੁਰੂ ਦੇ ਨਾਲ ਔਰ ਚੰਗੇ ਰਸਤੇ ਤੇ ਤੁਰਨ ਦੇ ਵਾਸਤੇ ਉਦਮ ਉਪਰਾਲੇ ਕਰੀਏ। ਆਹ ਮੈਂ ਬਾਬਾ ਪ੍ਰੇਮ ਸਿੰਘ ਜੀ ਨੂੰ ਮੇਰਾ ਪ੍ਰਵਾਨ ਸੰਬੰਧ ਉਸ ਘਰ ਦੇ ਨਾਲ ਗਿਆ। ਮੇਰੇ ਸਤਿਕਾਰ ਯੋਗ ਪਿਤਾ ਜੀ ਭਾਈ ਸਾਹਿਬ ਭਾਈ ਗਰਦਾਸ ਸਿੰਘ ਜੀ ਬਾਬਾ ਜੀ ਦੇ ਨਾਲ ਉਹਨਾਂ ਦੀ ਸੰਗਤ ਜਾਏ। ਜਦ ਜਦੋਂ ਵੀ ਉਸ ਡੇਰੇ ਦੇ ਵਿੱਚ ਗਰਮ ਸਿੰਘ ਜੀ ਔਰ ਕੀਰਤਨ ਦੀ ਸੇਵਾ ਨਿਭਾਉਂਦੇ ਹੈ, ਮੈਨੂੰ ਵੀ ਬਚਪਨ ਦੇ ਵਿੱਚ ਉੱਥੇ ਸੇਵਾ ਦੇ ਵਿੱਚ ਹਿੱਸਾ ਲੈਣ ਦਾ ਸਮਾਂ ਪ੍ਰਾਪਤ ਹੋਇਆ। ਮੈਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੀ ਸਮਝਦੀ ਹਾਂ ਕਿ ਮੈਂ ਮੇਰੇ ਵੱਡੇ ਪੁਰਖੇ ਉਸ ਘਰ ਦੇ ਨਾਲ ਉਹਨਾਂ ਮਹਾਂਪੁਰਸ਼ਾਂ ਦੇ ਨਾਲ ਜੁੜੇ ਰਹੇ ਔਰ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਸੇਵਾ ਕਰਦੇ ਹੋਏ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਵੀ ਸ਼ਾਮਲ ਰਹੇ। ਆਹ ਗੁਰਬਾਣੀ ਦੇ ਨਾਲ ਮਾਤੋ ਜੀ।
के काश पाया। Sad pal jaya
I
जो भी जीव इस दरबार से आते हैं
ਗੁਰੂ ਸਾਡੇ ਸਾਰਿਆਂ ਨੂੰ ਝੋਲੀਆਂ ਵੀ ਭਰਨ, ਸਾਨੂੰ ਨਾਮ ਦੀ ਦਾਤ ਵੀ ਦੇਣ, ਉਸਦਾ ਉਲਟ ਆਸਰਾ ਵੀ ਸਾਨੂੰ ਮਿਲਿਆ ਹੈ, ਆਪਣਾ ਜੀਵਨ ਸਵਾਰੀਏ। ਮੈਂ ਉਸ ਮਹਾਨ ਆਤਮਾ ਬ੍ਰਹਮ ਗਿਆਨੀ ਸੰਤ ਬਾਬਾ ਪ੍ਰੇਮ ਸਿੰਘ ਜੀ ਦੇ ਚਰਨਾਂ 'ਤੇ ਕੋਟ ਕੋਟਾਂ ਨਮਸਕਾਰ ਕਰਦੀ ਹਾਂ, ਜਿਹਨਾਂ ਨੇ ਸਾਨੂੰ ਜੀਵਨ ਦਿੱਤਾ, ਗੁਰੂ ਦੇ ਮਾਰਗ 'ਤੇ ਚੱਲਣ ਦੇ ਵਾਸਤੇ ਪ੍ਰੇਰਨਾ ਦਿੱਤੀ। ਤੁਹਾਡੇ ਵਰਗੇ ਸਭ ਸੰਗੀਆਂ ਦੀ ਬਦੌਲਤ ਆਪਣਾ ਜੀਵਨ ਗੁਰੂ ਦੇ ਅਰਪਣ ਕਰਕੇ ਤੁਰੇ ਹੋਏ ਹਾਂ। ਅਸੀਸਾਂ ਦੇਣੀਆਂ ਤੁਹਾਡੀਆਂ ਅਸੀਸਾਂ ਨੂੰ ਮੈਂ ਜਦੋਂ ਅਮਰੀਕਾ ਦੀ ਧਰਤੀ 'ਤੇ ਪੈਰ ਰੱਖਿਆ ਸੀ, ਤੁਹਾਡੀਆਂ ਦਿੱਤੀਆਂ ਹੋਈਆਂ ਅਸੀਸਾਂ ਨੂੰ ਲੈ ਕੇ ਤੁਰੀ ਹੋਈਆਂ। ਇਹ ਮੁੱਕਣੀਆਂ ਨਹੀਂ, ਮੈਂ ਇਹਨਾਂ ਮੁੱਕਣ ਦੇਣੀਆਂ ਨੇ ਤੁਹਾਡੇ ਕੋਲ ਹਰ ਵਾਰੀ ਝੋਲੀਆਂ ਭਰ ਕੇ ਲੈ ਜਾਂਦੀਆਂ। ਇਹ ਉਹ ਅਸੀਸਾਂ ਦੇਣੀਆਂ, ਰਹਿੰਦਾ ਜੀਵਨ, ਰਹਿਣ ਵਾਲੇ ਸਵਾਸ ਜਿਹੜੇ ਬਾਕੀ ਨੇ ਉਹ ਵੀ ਗੁਰੂ ਦੀ ਔਰ ਸਤਸੰਗੀਆਂ ਦੀ ਸੇਵਾ ਕਰਦੇ ਦੇਖਿਆ ਜਾਣ। ਗੁਰਬਾਣੀ ਦੇ ਸ਼ਬਦ ਦੀ ਕਥਾ ਪੰਜਾਬ ਟਾਈਮ 'ਤੇ ਹਰ ਹਫ਼ਤੇ ਚੱਲਦੀ ਹੈ। ਆਰਟੀਕਲ ਸਮਾਜਿਕ ਦੇ ਧਾਰਮਿਕ ਸ਼ਬਦ ਰਹਿੰਦੇ ਨੇ, ਪੜ੍ਹਿਆ ਕਰੋ ਔਰ ਹੌਸਲਾ ਅਫਜ਼ਾਈ ਵੀ ਕਰਿਆ ਕਰੋ। ਪਰ ਇੱਕ ਜੀਵ ਗਵਾਈ ਹੈ ਆਪਣੇ ਅੰਦਰੋਂ, ਆਪ ਗਵਾਈ ਹੈ ਤਾਂ ਸ਼ੌਂ ਪਾਈ ਹੈ, ਔਰ ਐਸੀ ਟਕਰਾਈ ਸ਼ੌਂ ਨਜ਼ਰ ਕਰ ਦੇਖਾ, ਸੋ ਦਿਨ ਦੇਖਾ ਕਾਮਨ ਨੌ ਨਿੰਦ ਪਾਈ, ਆਪਣੇ ਕੰਤ ਪਿਆਰੀ ਸਾਸ ਹੋਰ ਨਾਨਕ ਸਾਸ ਸਗੜਾ। ਉਹ ਹੀ ਭਗਵਾਨੀਆਂ ਜਿਹਦੇ ਵੱਲ ਮਾਲਕ ਦੀ ਨਜ਼ਰ। ਸੋ ਮੈਂ ਕਹਿੰਦਾ ਪਰਮਜੀਤ ਸਿੰਘ ਜੀ, ਆਪਣੇ ਵੱਡੇ ਵੀਰ ਚੰਦਰ ਪੂਰਨ ਸਿੰਘ ਜੀ ਅਤੇ ਸਾਰੀਆਂ ਸੰਗਤਾਂ ਦੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਕੋਈ ਭੁੱਲ ਗਲਤੀ ਹੋ ਗਈ ਹੋਵੇ ਸੰਗਤਾਂ ਦੇ ਵਿੱਚ ਬੈਠ ਕੇ ਗੁਰੂ ਦੇ ਦਰਬਾਰ 'ਚ ਬੈਠ ਕੇ ਖਿਮਾ ਮੰਗਾਂਗੇ। ਮੈਂ ਗੁਰੂ ਘਰ ਦੀ ਜੋੜੇ ਕਰਦਾਰ ਹਾਂ, ਝਾੜੂ ਕਰਦਾਰ ਹਾਂ, ਮੈਨੂੰ ਕੁਛ ਨਹੀਂ ਆਉਂਦਾ, ਬਖਸ਼ਦੇ ਰਹਿਣਾ, ਭੁੱਲਾਂ ਨੂੰ ਨਜ਼ਰਅੰਦਾਜ਼ ਕਰਕੇ ਆਪਣਾ ਪਿਆਰ ਦੇਣਾ। ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਟਾਈਮ ਦਿੱਤਾ ਔਰ ਸੇਵਾ ਕਰਨ ਦੇ ਵਾਸਤੇ ਸਮਾਂ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।